काहे को डरा
मेरी टूटी
गई
प्रचलित भी कर दिती गई, पर जदों असी गुरबाणी की रोशनी विच गुरमत सिद्धांत दे घेरे विच लिया के बाबा कबीर जी दे इस शब्द की व्याख्या उनकी शब्दावली सामने रखने आते बहुत कुछ नवा खुल गया। साखीकार ने सिर्फ ऐनी गल लिख दिती कि कबीर नू जंजीरां नाल संगलां नाल रस्सियां नाल बन के गंगा विच सुट्टन लई ते मारन लई गंगा दे किनारे ले आंदा। आखरी व्याख्या कर दिया साखी नू रूप मन कीता गंग गुसाइन गैर गंभीर जंजीर बांध कर खरे कबीर जंजीर नाल बन गए कबीर लेंद दी बोली खरे दा मतलब है खड़े खड़ना ले जाना जाना जंजीर बना नाल बन के उन्हों गंगा दे किनारे ले आता ते आखन लगे हूं मन दे सामने कोई सवाल हो ते तद ही मन दे डोलन दा मसला खड़ा होंदा है। मन दा डोलना ते अडोल रहना दोनों गल्लां जिहड़ियां विरोधी ने मन का डोलना होंदा जेड़ा मनुख का सिद्धांतिक फैसला होवे उन्दे तो पिछे हट जाना उन्दे प्रति वफादार ना रहना। हुण जदों असी बाबा कबीर जी की जीवन कहानी गुरबाणी के राही देखने तो दो चीज़ां सामने आउंदियां। मैं एक अगे भी पिछले दिन शब्द आया से होंगे होंगे अर्ज की एक पासे मुसलमान खड़ा है एक पासे हिंदू खड़ा है
ਮੁਸਲਮਾਨ ਵੀ ਕਬੀਰ ਨੂੰ ਮਾਰਨਾ ਚਾਹੁੰਦਾ, ਮੁੱਲਾ ਵੀ ਮਾਰਨਾ ਚਾਹੁੰਦਾ। ਇੱਕ ਪਾਸੇ ਮੁੱਲਾ ਖੜਾ, ਇੱਕ ਪਾਸੇ ਬ੍ਰਾਹਮਣ ਖੜਾ। ਮੁੱਲਾ ਵੀ ਕਬੀਰ ਨੂੰ ਮਾਰਨਾ ਚਾਹੁੰਦਾ ਤੇ ਬ੍ਰਾਹਮਣ ਵੀ ਖਤਮ ਕਰਨਾ ਚਾਹੁੰਦਾ। ਹੁਣ ਖਿਆਲ ਕਰਨਾ ਦੋਵਾਂ ਦੀ ਤਰਕੀਬ, ਦੋਵਾਂ ਦਾ ਤਰੀਕਾ ਕਿਵੇਂ ਮਿਲਦਾ। ਉਧਰ ਕਬੀਰ ਨੂੰ ਮੁੱਲਾ ਕਾਜ਼ੀ ਜਿਹੜਾ ਹਾਥੀ ਅੱਗੇ ਸੁੱਟ ਰਿਹਾ, ਉੱਥੇ ਵੀ ਬੰਨਣ ਦਾ ਮਸਲਾ। ਆਖਰ ਪੰਡਾਲ ਨਾਲ ਦੋਨੋਂ ਚੀਜ਼ਾਂ ਅਸੀਂ ਸਮਝਾਂਗੇ। ਹਾਥੀ ਅੱਗੇ ਸੁੱਟਣ ਵਾਲਾ ਵੀ ਉਹਨੂੰ ਬਕਾਇਦਾ ਬੰਨ ਰਿਹਾ। ਬਾਬਾ ਕਬੀਰ ਪਿਆ ਆਖਦਾ, ਭੁਜਾ ਬਾਂਧ ਪਿਲਾ ਕਰ ਡਾਲਿਓ। ਕਬੀਰ ਜੀ ਦਾ ਸ਼ਬਦ ਹੈ ਜਿਹੜਾ ਉਹਨਾਂ ਦੀ ਹੱਡ ਬੀਤੀ ਨਾਲ ਜੋੜਿਆ ਜਾਂਦਾ। ਉੱਥੇ ਉਹਦੀਆਂ ਭੁਜਾਵਾਂ ਬਾਹਾਂ ਬੰਨ ਕੇ ਇੱਕ ਗਠੜੀ ਵਾਂਗੂ ਪਿਲਾ ਕਰ ਡਾਲਿਓ। ਗਠੜੀ ਵਾਂਗੂ ਬੰਨ ਕੇ ਹਾਥੀ ਦੇ ਅੱਗੇ ਸੁੱਟ ਦਿੱਤਾ ਗਿਆ। ਭੁਜਾ ਬਾਂਧ ਪਿਲਾ ਕਰ ਡਾਲਿਓ, ਅਸਤੀ ਕੋ ਮੂੰਡ ਮੇ ਮਾਰਿਓ, ਹਸਤ ਭਾਗ ਕੈ ਚੀਸਾ ਮਾਰੇ, ਇਹ ਮੂਰਤ ਕੇ ਹਉ ਬਲਿਹਾਰੇ। ਉੱਥੇ ਵੀ ਬਾਬਾ ਕਬੀਰ ਜੀ ਦਾ ਇੱਕ ਲਫ਼ਜ਼ ਹੈ। ਕਾਜ਼ੀ ਨੂੰ ਮੁਖਾਤਬ ਕਰਕੇ ਉਹਦੀ ਕੋਈ ਸ਼ਰਤ ਨਹੀਂ ਮੰਨ ਰਹੇ, ਆਪਣੇ ਸਿਧਾਂਤ ਤੋਂ ਪਿੱਛੇ ਨਹੀਂ ਹਟ ਰਹੇ। ਆਪਣੀ ਜੀਵਨ ਦੀ ਬਖਸ਼ੀ ਲਈ, ਆਪਣੀ ਜਾਨ ਦੀ ਬਖਸ਼ੀ ਲਈ ਉਹਦੇ ਕੋਲ ਕੋਈ ਤਰਲਾ ਵੀ ਨਹੀਂ ਪਾ ਰਹੇ, ਬਲਕਿ ਅਡੋਲਤਾ ਦੀ ਕਹਾਣੀ ਇੱਕ ਲਫ਼ਜ਼ ਵਿੱਚ ਕਹਿ ਰਹੇ ਨੇ। ਇੱਥੇ ਵੀ ਲਫ਼ਜ਼ ਅਡੋਲਦਾ ਹੈ, ਮਨ ਨਾ ਡਿੱਗੇ, ਉੱਥੇ ਵੀ ਅਡੋਲਤਾ ਹੈ, ਇੱਕ ਲਫ਼ਜ਼ ਹੈ। ਕਹਿਣ ਲੱਗੇ, ਹੇ ਮੇਰੇ ਠਾਕਰ, ਮੈਨੂੰ ਵਿਸ਼ਵਾਸ ਹੈ ਇਹਦਾ ਜ਼ੋਰ ਕੀ ਚੱਲਣਾ, ਜ਼ੋਰ ਤਾਂ ਤੇਰਾ ਤੇ ਮੈਂ ਤੇਰਾ, ਤੂੰ ਤਾਕਤਵਰ ਹੈ, ਬਲਵਾਨ ਹੈ, ਜ਼ੋਰ ਤਾਂ ਤੇਰਾ ਤੇ ਤੇਰੇ ਜ਼ੋਰ ਤੇਰੀ ਤਾਕਤ ਦੇ ਸਹਾਰੇ ਮੈਂ ਖਲੋਤਾ ਅਡੋਲ। ਕਿਉਂਕਿ ਗੁਰਬਾਣੀ ਦੇ ਅੰਦਰ ਇੱਕ ਗੱਲ ਸਪਸ਼ਟ ਆਈ, ਸਵਾਮੀ ਇਹ ਮੇਰੇ ਠਾਕਰ ਤੁਮਰਾ ਜੋਰ। ਇਹ ਵੀ ਬਾਬਾ ਕਬੀਰ ਜੀ ਦਾ ਸ਼ਬਦ ਤੇ ਉਸ ਕਹਾਣੀ ਨਾਲ ਜੁੜਿਆ ਹੋਇਆ ਜਿਹੜੀ ਕਾਜ਼ੀ ਵੱਲੋਂ ਮਾਰਨ ਦੀ ਤਰਕੀਬ ਨਾਲ ਸੰਬੰਧਿਤ ਹੈ। ਇਹ ਮੇਰੇ ਠਾਕਰ ਤੁਮਰਾ ਜੋਰ, ਸਹਾਰਾ ਮਜ਼ਬੂਤ ਨਹੀਂ ਜਾਂ ਉਹਨੂੰ ਆਪਣੇ ਸਹਾਰੇ ਦਾ ਪਤਾ ਨਹੀਂ, ਆਪਣੇ ਸਹਾਰੇ ਤੇ ਵਿਸ਼ਵਾਸ ਨਹੀਂ। ਹੁਣ ਬਾਬਾ ਕਬੀਰ ਨੂੰ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਉਹਨੂੰ ਆਪਣੇ ਮਾਲਕ ਦੀ ਸ਼ਕਤੀ ਦਾ ਪਤਾ ਨਾ ਹੋਵੇ, ਤੇ ਇਹ ਵੀ ਨਹੀਂ ਕਿਹਾ ਜਾ ਸਕਦਾ ਬਾਬਾ ਕਬੀਰ ਉਸ ਮਾਲਕ ਤੇ ਵਿਸ਼ਵਾਸ ਨਾ ਰੱਖਦਾ ਹੋਵੇ। ਹੁਣ ਲਫ਼ਜ਼ ਕਿਹੜੇ ਸਪਸ਼ਟ ਨੇ, ਤੂੰ
मन काहे को डरा मेल के में खांदी हम सोमनिया चीजा इत्थे भी रस्सियां नाल बन्ने होए जंजीर नाल बन्ने होए पूजा बांग पिला कर डारियो इत्थे काजी है इत्थे भी जवाब एहो ही है ऐ मेरे ठाकर तुमरा जोर मैनू तेरे जोर ते विश्वास है ये कौन होंदे ने मेरा की बिगाड़ सकदे ने श्री गुरु ग्रंथ साहब दी बाणी अंदर एक नहीं दो नहीं अनेक थावां ते सवाल एहो आया है गुरु अर्जन पातशाह जी दे शब्द नाल बेशक साडी एक आदत सुभा सी असी हर गल दी कहानी तक उस शब्द नूं सीमित करदे रहे गुरु अर्जन साहब दे वक्त दी कहानी भी ते जोड़ दित्ती भी कहानी इतिहास दा ओह हिस्सा ते सुली खां जदों आया चढ़ाई करके उदों गुरसिख इकट्ठे होए कुछ गुरु अर्जन पातशाह जी दे दुआले ते आख्या जी आपां कोई सलाह करिए सुली खां बहुत सारी फौज लै के नेड़े आ गया कुछ घंटियां बाद ही तबाह कर देवेगा अमृतसर इस नगरी कोई राय करी एक ने आख्या जी कोई समझौता ना हो कोई पत्रकार लिख के भेज दियो भी इस तपस्वियों का स्थान है तेरी साड़ी की नाराजगी चल दूजे ने आख्या हो सकता पत्रकार नू वो समझ ना सके शब्दावली नू कोई दो चार मुतबर आगू सिख भेज दियो वो नू समझा दे बाबा बुढ़ा जी वर्गे भाई गुरदास वर्गे नू भेजो समझा दे मैं हम देखो गुरु इत्थे भी जवाब देंदे ने मैं तां इस गल नूं इस पासे ले जाना चाहना कि असीं सिर्फ कहानियां तो बाहर निकल के गुरमत सिद्धांत नूं समझिए सवाल इत्थे भी हो ते बाणी दी लाइन प्रथमे माता जे पत्री चलाओ इत्थे भी कहानी जोड़ दी प्रथमे मता जे पत्री चलाओ द्वितीये मता धोए मानुख पहुंचाओ गुरु खामोश किसी की राय का कोई जवाब नहीं देता कि जिन्हें आखिया हजूर बोलते नहीं कुछ तो आखो कोई तो उपा करिए कृतिये मता किछ करो उपाय हुण इत्थे देखना है जिस कहानी नाल जोड़िए गुरु अर्जन पातशाह जी का यह शब्द तां ते फिर यह सोचना पएगा फिर तू ही लफज ना आया आउंदा उही लफज आउंदा ओके गल ते सिखण नाल हो रही गल ते सिखण नाल हो रही सिखां नूं कहिंदे भी नहीं मैं तां उस रब नूं ध्योणा जे सिखां नाल गल हुंदी तां बल्कि तू ही लफज दा मतलब हुंदा संबोधन सिद्धा संबोधन मैं तेरे नाल गल कर रहा हुण इत्थे लफज तू ही करो उपाय मैं सब किछ छोड़ प्रभु तू ही दया मन ना डिगे अहे मेरे ठाकुर हाँ तुम राजो मैं तेरे नालों किसी का जोर वड्डा समझा ताऊं दी शरण जावना ताऊं दी मन्ना तानू ताऊं दे सामने डोलन दा चांस होवे ना आरंभ विच लाइन पढ़ दे हमेशा कीर्तन तो बाद डोलन ते रखो प्रभु
ਰਹਿਣ ਵਾਲਾ ਕਰਜ਼ ਕੀਤੀ ਸੀ ਵੀ ਇੱਥੇ ਦੁੱਖਾਂ ਤੋਂ ਰੱਖੋ ਪ੍ਰਭੂ ਨਹੀਂ ਆਖਿਆ ਆਖਰ ਦੁੱਖ ਵੇਲੇ ਡੋਲਣ ਦਾ ਡਰ ਹੁੰਦਾ ਦੁੱਖਾਂ ਤੋਂ ਰੱਖਣ ਦਾ ਬਿਲਕੁਲ ਨਹੀਂ ਆਖਿਆ ਡੋਲਣ 'ਤੇ ਰੱਖੋ ਪ੍ਰਭੂ ਆਖਿਆ ਇੱਥੇ ਤਾਂ ਪਰਖ ਹੋਣੀ ਹੈ ਠਾਕਰ ਦੇ ਜ਼ੋਰ ਦੀ ਇੱਥੇ ਤਾਂ ਪਰਖ ਹੋਣੀ ਹੈ ਸਿੱਖ ਦੇ ਭਗਤ ਦੇ ਅੰਦਰ ਦੇ ਵਿਸ਼ਵਾਸ ਦੀ ਵਿਸ਼ਵਾਸ ਦਾ ਵੀ ਇੱਥੇ ਪਤਾ ਲੱਗਣਾ ਠਾਕਰ ਦੇ ਜ਼ੋਰ ਦਾ ਵੀ ਇੱਥੇ ਪਤਾ ਲੱਗਣਾ ਹੁਣ ਦੇਖੋ ਗੁਰੂ ਅਰਜਨ ਪਾਤਸ਼ਾਹ ਵੀ ਉਹੀ ਜਵਾਬ ਦੇ ਰਹੇ ਨੇ ਕਬੀਰ ਦੇ ਸਾਹਮਣੇ ਕਾਜ਼ੀ ਵੱਲੋਂ ਜਦੋਂ ਹਾਲਾਤ ਪੈਦਾ ਕੀਤੇ ਗਏ ਨੇ ਮਾਰਨ ਦੇ ਉਦੋਂ ਕਬੀਰ ਉੱਥੇ ਵੀ ਇਹੋ ਜਵਾਬ ਦੇ ਰਿਹਾ ਇਹ ਮੇਰੇ ਠਾਕਰ ਤੁਮ ਰਾਜੋ ਮੈਂ ਨਿਡਰ ਦਰੀਏ ਤਾਂ ਜੇ ਕਿ ਛਾਪ ਦੂ ਖਿੱਚੇ ਸਭ ਕਰਤਾ ਆਪਣੀ ਕਲਮ ਦਾ ਸਾਰੀ ਸ਼ਕਤੀ ਤੋਂ ਨਹੀਂ ਚੱਲਦੀ ਹੁਣ ਇੱਥੇ ਜਿਹੜਾ ਕਾਜ਼ੀ ਨੇ ਹਾਲਾਂਕਿ ਤਿਰਕੇ ਵੀ ਇੱਕੋ ਹੈ ਉੱਥੇ ਵੀ ਜ਼ੰਜੀਰਾਂ ਨਾਲ ਬੰਨਿਆ ਹੋਇਆ ਇੱਥੇ ਵੀ ਲਫ਼ਜ਼ ਜ਼ੰਜੀਰਾਂ ਨਾਲ ਬੰਨਿਆ ਉਹ ਹਾਥੀ ਅੱਗੇ ਸੁੱਟ ਰਿਹਾ ਬੰਨ ਕੇ ਤੇ ਗੰਗਾ ਵਿੱਚ ਸੁੱਟ ਰਿਹਾ ਬੰਨ ਕੇ ਇਹ ਬ੍ਰਾਹਮਣ ਹੈ ਉਹ ਕਾਜ਼ੀ ਹੈ ਇਹ ਹਿੰਦੂ ਹੈ ਉਹ ਮੁਸਲਮਾਨ ਹੈ ਇੱਥੋਂ ਦੋ ਤਿੰਨ ਚੀਜ਼ਾਂ ਅਸੀਂ ਸਮਝਣੀਆਂ ਨੇ ਇਹਦੇ ਵਿੱਚ ਇੱਕ ਤਾਂ ਇਹ ਹੈ ਕਿ ਧਰਮ ਦੇ ਖੇਤਰ ਵਿੱਚ ਵੀ ਧਾਰਮਿਕ ਪਰੇਸ਼ਾਨੀਆਂ ਹੁੰਦੀਆਂ ਨੇ ਅੱਜ ਵੀ ਦੇਖੀਆਂ ਜਾ ਸਕਦੀਆਂ ਨੇ ਧਰਮ ਦੇ ਖੇਤਰ ਵਿੱਚ ਧਰਮ ਦੇ ਆਗੂ ਬਣਨ ਵਾਲੇ ਧਰਮ ਨੂੰ ਆਪਣੀ ਮੁੱਠੀ ਵਿੱਚ ਰੱਖ ਕੇ ਹਮੇਸ਼ਾ ਆਪਣੀ ਗੁਲਾਮ ਆਪਣਾ ਗੁਲਾਮ ਕਰਨ ਵਾਲੇ ਲੋਕ ਜਦੋਂ ਕਿਸੇ ਨੂੰ ਕੋਈ ਸਜ਼ਾ ਦਿੰਦੇ ਨੇ ਨਾ ਜਦੋਂ ਉਹਨਾਂ ਹੱਥ ਸ਼ਕਤੀ ਆਉਂਦੀ ਹੈ ਤੇ ਉਹ ਸਜ਼ਾ ਵੀ ਧਾਰਮਿਕ ਰੂਪ ਵਿੱਚ ਦਿੰਦੇ ਨੇ ਧਰਮ ਦੇ ਨਾਮ ਥੱਲੇ ਦਿੰਦੇ ਉਹਨਾਂ ਨੂੰ ਵਿਰੋਧ ਵੀ ਧਰਮ ਕਰਕੇ ਹੁੰਦਾ ਕਿਉਂਕਿ ਉਹ ਧਰਮ ਦੀ ਆਪਣੀ ਬਣਤਰ ਬਣਾਈ ਬੈਠੇ ਨੇ ਮੈਂ ਤਾਂ ਇਸ ਗੱਲ ਨੂੰ ਸਪਸ਼ਟ ਕਰਨਾ ਚਾਹੁੰਦਾ ਕਿਉਂਕਿ ਅੱਜ ਦੇ ਹਾਲਾਤ ਵੀ ਸਾਡੇ ਸਾਹਮਣੇ ਹੋਣੇ ਧਰਮ ਦਾ ਪੱਖ ਆਪਣੀ ਮੁੱਠੀ ਵਿੱਚ ਰੱਖਣ ਵਾਲਾ ਧਰਮ ਦਾ ਠੇਕੇਦਾਰ ਅੱਜ ਨਹੀਂ ਸਦੀਆਂ ਪੁਰਾਣੀ ਕਹਾਣੀ ਪੜ੍ਹ ਲਓ ਧਰਮ ਦਾ ਠੇਕੇਦਾਰ ਜਿਹੜਾ ਉਹ ਦੇਖਦਾ ਕਿ ਮੈਂ ਜਿਸ ਕਿਸਮ ਦਾ ਧਰਮ ਨੂੰ ਰੂਪਮਾਨ ਕੀਤਾ ਜਿਸ ਤਰ੍ਹਾਂ ਦਾ ਮੈਂ ਚਾਹੁੰਦਾ ਧਰਮ ਤੇ ਜਿਸ ਤਰ੍ਹਾਂ ਦਾ ਮੈਂ ਰੂਪਮਾਨ ਕੀਤਾ ਵੀ ਧਰਮ ਆਹ ਹੁੰਦਾ ਜਿਹੜਾ ਵੀ ਉਹਦੇ ਅਗੇਂਸਟ ਕੋਈ ਆਪਣੇ ਵਿਚਾਰ ਦੇਵੇ ਧਰਮ ਦੇ ਨਾਮ ਥੱਲੇ ਸਜ਼ਾ ਦਿੱਤੀ ਜਾਏ ਲਓ ਆਹ ਤਿੰਨ ਚੀਜ਼ਾਂ ਬੜੀਆਂ ਸਦੀਆਂ ਦੇ ਇਤਿਹਾਸ ਤੋਂ ਅੱਜ ਤੱਕ ਸਾਨੂੰ ਵੇਖਣ ਨੂੰ ਮਿਲਦੀਆਂ ਨੇ ਦੇਖੀਏ ਤੇ ਦੋ ਪਾਸੇ ਇੱਥੇ ਹੁਣ ਗੰਗਾ ਦੀ ਲਹਿਰ ਦਾ ਕੀ ਮਸਲਾ ਆ ਗਿਆ ਹਾਲਾਂਕਿ ਜੇ ਇਸਲਾਮ ਵੱਲ ਵੇਖੀਏ ਤੇ ਬਾਬਾ ਕਬੀਰ ਇਸਲਾਮ ਨੂੰ ਵਿਰੋਧ ਨਹੀਂ ਕਰ ਰਿਹਾ ਉਹਦੇ ਕਰਮ ਕਾਂਡ ਨੂੰ ਜਿਹੜਾ ਉੱਥੋਂ ਦੇ ਧਰਮ ਵਾਲਿਆਂ ਨੇ ਆਪਣੀ ਕਿਸਮ ਦਾ ਧਰਮ ਬਣਾਇਆ ਉਹਦਾ ਵਿਰੋਧ ਕਰਦਾ ਹੁਣ ਬਾਬਾ ਕਬੀਰ ਜੀ ਜੇ ਕਹੀਏ ਤਾਂ ਉਹਨਾਂ ਦੇ ਧਰਮ ਸਥਾਨਾਂ ਦਾ ਅਪਮਾਨ ਕਰ ਰਹੇ ਨੇ ਬਿਲਕੁਲ ਨਹੀਂ ਸਿਰਫ ਸਮਝਾ ਰਹੇ ਨੇ ਕਹਿੰਦੇ ਨੇ ਮੈਂ ਮੱਕੇ ਤੋਂ ਮੁਨਕਰ ਨਹੀਂ ਹੇ ਇਸਲਾਮ ਦੇ ਪਹਿਰੇਦਾਰੋ ਮੈਂ ਮੱਕੇ ਤੋਂ ਮੁਨਕਰ ਨਹੀਂ ਪਰ ਤੁਸੀਂ ਇੱਟਾਂ ਪੱਥਰਾਂ ਦਾ ਬਣਾਇਆ ਹੋਇਆ ਮੱਕਾ ਪੂਜਦੇ ਹੋ ਜਿੱਥੇ ਖੁਦਾ ਹੈ ਕਿ ਨਹੀਂ ਕਿਸੇ ਨੇ ਵੇਖਿਆ ਉਹਦੀ ਉੱਥੇ ਸ਼ਕਤੀ ਵਰਤਦੀ ਹੈ ਕਿ ਨਹੀਂ ਕਿਸੇ ਨੂੰ ਵਿਸ਼ਵਾਸ ਨਹੀਂ ਪਰ ਕਹਿਣ ਲੱਗੇ ਮੈਂ ਮੱਕੇ ਤੋਂ ਬਿਲਕੁਲ ਮੁਨਕਰ ਨਹੀਂ ਸਿਰ ਨਹੀਂ ਫੇਰਦਾ ਸਿਰਫ ਫਰਕ ਇੰਨਾ ਹੀ ਹੈ ਕਿ ਮੈਂ ਇਸ ਮਨ ਨੂੰ ਮੱਕਾ ਆਖ ਰਿਹਾ ਤੂੰ ਅੰਦਰ ਹੀ ਦੇਖ ਲੈ ਖੁਦਾ ਨੂੰ ਤੈਨੂੰ ਸੈਂਕੜੇ ਖੋਹਾਂ ਦਾ ਸਫ਼ਰ ਕਰਕੇ ਕਿਸੇ ਇੱਟਾਂ ਤੇ ਪੱਥਰਾਂ ਦੇ ਮੱਕੇ ਤੱਕ ਜਿਹੜਾ ਤੇਰੀ ਮਰਜ਼ੀ ਨਾਲ ਬਣਾਇਆ ਗਿਆ ਤੂੰ ਆਪਣੇ ਇਤਿਹਾਸ ਤੇ ਆਪਣੇ ਕਰਮ ਕਾਂਡ ਵਿੱਚ ਰੱਖ ਲਿਆ ਮੈਂ ਸਿਰਫ ਉਹਦੇ ਬਾਰੇ ਤੈਨੂੰ ਸਮਝਾਉਣਾ ਚਾਹੁੰਦਾ ਹੁਣ ਬਾਬਾ ਕਬੀਰ ਵੀ ਮੱਕੇ ਲਫ਼ਜ਼ ਤੋਂ ਮੁਨਕਰ ਨਹੀਂ ਬਲਕਿ ਆਖ ਰਹੇ ਨੇ
ਮੈਂ ਖੁਦਾ ਨੂੰ ਵੀ ਮੰਨਣਾ, ਖੁਦਾ ਦੇ ਘਰ ਨੂੰ ਵੀ ਮੰਨਣਾ। ਸਿਰਫ ਇਹ ਹੈ, ਤੂੰ ਖੁਦਾ ਦਾ ਘਰ ਹਜ਼ਾਰਾਂ ਸੈਂਕੜੇ ਮੀਲਾਂ 'ਤੇ ਬਣਾ ਦਿੱਤਾ, ਤੇਰਤਾ ਤੇ ਪੱਥਰਾਂ ਦਾ ਬਣਾ ਦਿੱਤਾ। ਮੈਂ ਖੁਦਾ ਦਾ ਘਰ ਆਪਣੇ ਅੰਦਰ ਵਸਾ ਲਿਆ, ਖੁਦਾ ਨੂੰ ਵੀ ਆਪਣੇ ਅੰਦਰ। ਮੈਂ ਤੈਨੂੰ ਵੀ ਉਹ ਹੀ ਸਮਝਾਉਣਾ ਚਾਹੁੰਦਾ। ਕਹਿਣ ਦਾ ਮਤਲਬ ਇਹ ਨਹੀਂ ਕਿ ਇਸਲਾਮ ਨੂੰ ਮੰਨ ਨਹੀਂ ਰਹਿ ਕੋ ਬੇਬੀ ਕਰ ਲੈਂਦੇ, ਔਰ ਹਾਲਾਂਕਿ ਦੂਜੇ ਪਾਸੇ ਕਹਿੰਦੇ ਜਿਹੜਾ ਤੇਰੀ ਕਿਸਮ ਦਾ ਇਸਲਾਮ ਹੈ, ਜਿਹੜਾ ਤੂੰ ਆਪਣੀ ਕਿਸਮ ਦਾ ਇਸਲਾਮ ਕਹਿੰਦਾ, ਕਹਿਣ ਲੱਗੇ ਮੈਂ ਉਹ ਨਹੀਂ ਮੰਨਦਾ। ਇਸ ਲਈ ਆਖ ਦਿੱਤਾ ਨਾ ਹਮ ਹਿੰਦੂ ਨਾ ਮੁਸਲਮਾਨ, ਪੰਡਿਤ ਮੁੱਲਾ ਜੋ ਲਿਖ ਦਿਆ, ਕਿਉਂਕਿ ਗੱਲ ਤਾਂ ਲਿਖ ਦਿਆ ਦੀ ਹੈ, ਲਿਖ ਦਿਆ ਤੇ ਉਹ ਹੀ ਹੈ ਜਿਸ ਨੂੰ ਅਸੀਂ ਕਰਮ ਕਾਂਡ ਕਹਿੰਦੇ, ਰਹਿਤ ਮਰਿਆਦਾ ਕਹਿੰਦੇ, ਜਿਹਨੂੰ ਅਸੀਂ ਸ਼ਰ੍ਹਾ ਕਹਿੰਦੇ। ਲਿਖ ਕੇ ਤੂੰ ਜਿਹੜੀ ਸ਼ਰ੍ਹਾ ਦਿੱਤੀ, ਜਿਹਦੇ ਵਿੱਚ ਲੋਕਾਂ ਨੂੰ ਬੰਨਣ ਦੀ ਕੋਸ਼ਿਸ਼ ਕੀਤੀ, ਬੇਸ਼ੱਕ ਤੂੰ ਮੈਨੂੰ ਵੀ ਉਸ ਧਰਮ ਦੇ ਸਹਾਰੇ ਜ਼ੰਜੀਰਾਂ ਨਾਲ ਬੰਨ ਦੇ, ਪਰ ਮੈਨੂੰ ਪਤਾ ਹੈ ਅੰਦਰ ਦੀ ਪਵਿੱਤਰਤਾ ਜਿਹੜੀ ਹੈ ਉਹ ਗੰਗਾ ਹੈ, ਤੇਰੀਆਂ ਉਹ ਲਿੱਤਾਂ ਜਿਹੜੀਆਂ ਨੇ ਜ਼ੰਜੀਰਾਂ ਨੇ, ਉਸ ਜ਼ੰਜੀਰਾਂ ਵਿੱਚ ਅਸੀਂ ਵੀ ਬੱਝੇ ਹੋਏ ਹਾਂ। ਤਾਂ ਸਪਸ਼ਟ ਕਰਨਾ ਚਾਹੁੰਦਾ, ਸਾਡੇ ਸਾਹਮਣੇ ਵੀ ਉਹੀ ਮਸਲਾ ਹੈ। ਐਸੀਆਂ ਜ਼ੰਜੀਰਾਂ ਤੇ ਐਸੀਆਂ ਰੱਸੀਆਂ, ਐਸੇ ਸੰਗਲ ਸਾਡੇ ਗੱਲ ਵੀ ਪਾ ਦਿੱਤੇ ਗਏ ਨੇ, ਜਿਨ੍ਹਾਂ ਦੇ ਸਹਾਰੇ ਜਿਹਨੂੰ ਮਰਜ਼ੀ ਸਜ਼ਾ ਦੇ ਦਿਓ। ਇਹ ਆਹ ਮਰਿਆਦਾ ਨਹੀਂ ਮੰਨਦਾ, ਇਹਨੂੰ ਛੇਦ ਦਿੱਤਾ। ਬਾਬਾ ਕਬੀਰ ਜਿਹਦੇ ਅੱਗੇ ਤੁਸੀਂ ਮੱਥਾ ਟੇਕਦੇ ਹੋ, ਉਹ ਕਾਜ਼ੀ ਦੀ ਮਰਿਆਦਾ ਨਹੀਂ ਮੰਨ ਰਿਹਾ, ਉਹ ਬ੍ਰਾਹਮਣ ਦੀ ਮਰਿਆਦਾ ਨਹੀਂ ਮੰਨ ਰਿਹਾ। ਬ੍ਰਾਹਮਣ ਕਹਿੰਦਾ ਹਿੰਦੂ ਬਣਨ ਲਈ ਤੈਨੂੰ ਜਨੇਊ ਪਾਉਣਾ ਪਏਗਾ, ਤੇ ਬਾਬਾ ਕਬੀਰ ਕਹਿੰਦਾ ਮੈਂ ਤਾਂ ਨਹੀਂ ਪਾਉਂਦਾ, ਕਿਉਂਕਿ ਹਮ ਘਰ ਸੂਤ ਤਨੇ ਨਿਤਾਨਾ ਕੰਠ ਜਨੇਊ ਤੁਮਾਰੇ। ਹੈ ਤੂੰ ਤੇ ਦੋ ਚਾਰ ਤੋਲੇ ਦਾ ਸੂਤ ਦਾ ਜਨੇਊ ਪਾ ਕੇ ਆਪਣੇ ਆਪ ਨੂੰ ਮਹਾਨ ਸਮਝਣਾ, ਹਿੰਦੂ ਬਣ ਗਿਆ, ਤੇ ਮੇਰੇ ਘਰ ਤਾਣੀ ਤਨੀ ਜਾਂਦੀ ਹੈ ਦਿਨ ਰਾਤ, ਮੈਂ ਬਿਜੁਲਾ ਹਾਂ, ਮੇਰੇ ਘਰ ਸੂਤ ਹੀ ਸੂਤ ਹੈ, ਜਦੋਂ ਮੈਂ ਤਾਣੀ ਤਣਦਾ, ਜਦੋਂ ਮੈਂ ਬੁਰਸ਼ ਮਾਰਦਾ, ਉਦੋਂ ਤਾਣੀ ਵਿੱਚੋਂ ਉੱਡਿਆ ਹੋਇਆ ਸੂਤ ਮੇਰੇ ਅੰਦਰ ਵੀ ਸਾਹ ਨਾਲ ਜਾਂਦਾ, ਮੈਂ ਤੇ ਅੰਦਰੋਂ ਬਾਹਰੋਂ ਹਿੰਦੂ ਹਾਂ। ਦੇਖੋ ਇਸ ਗੱਲ 'ਤੇ ਬ੍ਰਾਹਮਣ ਖੁਸ਼ ਹੋਣ ਦੀ ਬਜਾਏ ਨਾਰਾਜ਼ ਹੋ ਰਿਹਾ, ਉਹਨੂੰ ਸਮਝਣਾ ਚਾਹੀਦਾ ਸੀ ਵੀ ਇਹਦਾ ਮਤਲਬ ਜਨੇਊ ਦੀ ਗੱਲ ਤੇ ਮੰਨ ਰਿਹਾ ਨਾ। ਸਿਰਫ ਇੰਨਾ ਕਿ ਬ੍ਰਾਹਮਣ ਦੀ ਮਰਜ਼ੀ ਦਾ ਜਿਸ ਤਰ੍ਹਾਂ ਉਹਨੇ ਬਣਾਇਆ ਉਹ ਨਹੀਂ ਬਣ ਰਿਹਾ, ਬਸ ਇਹ ਆਦਤ ਹੁੰਦੀ ਕਿ ਮੈਂ ਤਾਂ ਲੈਣਾ ਚਾਹੁੰਦਾ ਵੀ ਇਹ ਸੁਭਾਅ ਹੁੰਦਾ ਹੈ ਧਰਮ ਦੇ ਠੇਕੇਦਾਰਾਂ ਦਾ ਕਿ ਜੋ ਅਸੀਂ ਲਿਖ ਕੇ ਦੇਈਏ ਆਹ ਸ਼ਰ੍ਹਾ ਹੈ ਆਹ ਮਰਿਆਦਾ ਹੈ, ਜਿਹੜਾ ਉਸ ਤੋਂ ਬਾਹਰ ਨਿਕਲੇ ਉਹ ਦੁਸ਼ਮਣ ਹੈ। ਇਹ ਸਦੀਆਂ ਤੋਂ ਅੱਜ ਤੱਕ ਸਾਡੇ ਵਿਹੜੇ ਤੱਕ ਕਹਾਣੀ ਇੱਕੋ ਜਿਹੀ, ਤੇ ਬਾਬਾ ਕਬੀਰ ਆਖਦੇ ਨੇ ਪੰਡਿਤ ਮੁੱਲਾ ਜੋ ਲਿਖ ਦਿਆ ਛੱਡ ਚਲੇ ਛੱਡ ਚਲੇ, ਹਮ ਕਛੂ ਨ ਲਿਆ। ਜੇ ਗੰਗਾ ਦਾ ਮਸਲਾ ਆਏ ਤੇ ਗੰਗਾ ਲਫ਼ਜ਼ ਦਾ ਤੂੰ ਬਾਬਾ ਕਬੀਰ ਵਿਰੋਧ ਕਰ ਰਹੇ ਨੇ, ਕਹਿੰਦੇ ਤੂੰ ਗੰਗਾ ਨੂੰ ਪਵਿੱਤਰ ਹੀ ਆਖਣਾ ਨਾ, ਜੇ ਪਵਿੱਤਰਤਾ ਦਾ ਨਾਮ ਗੰਗਾ ਹੈ ਤਾਂ ਮੈਂ ਪਵਿੱਤਰਤਾ, ਤੂੰ ਤਾਂ ਮੂੰਹ ਮੋੜ ਹੀ ਨਹੀਂ ਰਿਹਾ। ਬਾਬਾ ਕਬੀਰ ਆਖਦੇ ਨੇ ਕਬੀਰ ਮਨ ਨਿਰਮਲ ਭਇਆ। ਅਗਲੀ ਲਾਈਨ ਪੜ੍ਹੋ, ਜਦੋਂ ਮਨ ਨਿਰਮਲ ਹੋ ਜਾਏ ਗੰਗਾ ਅੰਦਰ ਵਗਣ ਲੱਗ ਅੰਦਰ ਹੀ ਵਗਣ ਲੱਗ ਪੈਂਦੀ ਹੈ। ਹੁਣ ਬਾਬਾ ਜੀ ਕਬੀਰ ਜੀ ਦੇ ਆਪਣੇ ਖਿਆਲ ਨੇ, ਸਿਧਾਂਤ ਹੈ, ਕਰਮ ਕਾਂਡ ਤੋਂ ਬਾਹਰ ਕੱਢ ਕੇ ਦੁਨੀਆਂ ਨੂੰ ਕਿਸੇ ਸੇਧ ਵੱਲ ਜਾਣਾ ਚਾਹੁੰਦੇ, ਕਹਿੰਦੇ ਤੂੰ ਗੰਗਾ ਦੇ ਜਲ ਨੂੰ ਪਵਿੱਤਰ ਹੀ ਆਖਣਾ ਨਾ। ਗੁਰੂ ਵੀ ਆਖ ਰਿਹਾ ਕਹਿੰਦੇ ਗੰਗਾ ਜਲ ਗੁਰ ਗੋਬਿੰਦ ਨਾਮ, ਗੁਣ ਜਿਹੜੇ ਨੇ ਉਹ ਹੀ ਗੰਗਾ ਦਾ ਪਵਿੱਤਰ ਜਲ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਤੇ ਬਾਬਾ ਕਬੀਰ ਵੀ ਆਖਦਾ ਕਹਿੰਦਾ ਜੇ ਪਵਿੱਤਰਤਾ ਦਾ ਨਾਮ ਹੀ ਤੂੰ ਕਹਿੰਦਾ ਕਿ ਗੰਗਾ ਵਿੱਚ ਇਸ਼ਨਾਨ ਕੀਤਿਆਂ ਪਵਿੱਤਰ ਹੋ ਜਾਈਦਾ, ਗੰਗਾ ਦਾ ਜਲ
ਪਵਿੱਤਰ ਹੁੰਦਾ ਹੈ। ਤੇ ਜੇ ਪਵਿੱਤਰਤਾ ਦਾ ਨਾਮ ਹੀ ਗੰਗਾ ਹੈ ਤਾਂ ਫਿਰ ਜਿਸ ਦਿਨ ਮਨ ਨਿਰਮਲ ਹੋ ਜਾਏ, ਮਨ ਪਵਿੱਤਰ ਹੋ ਜਾਏ, ਸਮਝੋ ਗੰਗਾ ਤੇ ਅੰਦਰ ਹੀ ਵਗਣ ਲੱਗ ਪਈ। ਤੇਰੇ ਕਰਨ ਕਾਲੀ ਗੰਗਾ ਵੱਲ ਨੇ ਜਿੱਥੇ ਮੈਨੂੰ ਸੈਂਕੜੇ ਘੁਆਂ ਦਾ ਸਫ਼ਰ ਕਰਕੇ ਜਾਣਾ ਪਵੇ। ਕਹਿਣ ਲੱਗੇ ਕਬੀਰ, ਮਨ ਨਿਰਮਲ ਭਇਆ ਜੈਸੇ ਗੰਗਾ ਨੀ, ਉੱਥੇ ਲਫ਼ਜ਼ ਗੰਗਾ ਹੀ ਵਰਤਿਆ, ਮਨ ਨਿਰਮਲ ਭਇਆ ਜੈਸੇ ਗੰਗਾ ਨੀ, ਮਨ ਪਵਿੱਤਰ ਹੋ ਗਿਆ, ਮਨੋ ਗੰਗਾ ਮੇਰੇ ਅੰਦਰ ਵਗਣ ਲੱਗ ਪਈ। ਹੁਣ ਗੰਗਾ ਦਾ ਵਿਰੋਧੀ ਤਾਂ ਨਾ ਹੋਇਆ ਬਾਬਾ ਕਬੀਰ, ਤੇ ਫਿਰ ਵਿਰੋਧੀ ਕਿਹੜੀ ਗੱਲ? ਬ੍ਰਾਹਮਣ ਨਾਰਾਜ਼ ਕਿਉਂ? ਸਭ ਕੁਝ ਸੋਚਣੀ ਪੈ ਗਈ। ਬ੍ਰਾਹਮਣ ਨਾਰਾਜ਼ ਇਸ ਲਈ ਹੈ ਕਿ ਜਿਹੜੀ ਗੰਗਾ ਮੈਂ ਲਿਖ ਕੇ ਦਿੱਤੀ ਹੈ ਉਹ ਨਹੀਂ ਮੰਨਦਾ। ਤੇ ਬਾਬਾ ਕਬੀਰ ਕਹਿੰਦੇ ਨੇ, ਪੰਡਿਤ ਮੁੱਲਾ ਜੋ ਲਿਖ ਦਿਆ ਛਾੜ ਚਲੇ ਹਮ ਕਛੂ ਨਾ ਲਿਆ, ਪੰਡਿਤ ਮੁੱਲਾ ਛਾੜੇ ਦੋ ਹਮਰਾ ਝਗੜਾ ਰਹਾ ਨਾ ਕੋ, ਪੰਡਿਤ ਮੁੱਲਾ ਛਾੜੇ ਦੋ। ਮੈਂ ਤੇ ਦੋਨੋਂ ਹੀ ਛੱਡ ਦਿੱਤੇ, ਕਿਉਂਕਿ ਹਿੰਦੂ ਬਣਨ ਵਾਸਤੇ ਉਹਨੇ ਸ਼ਰਤ ਲਾ ਦਿੱਤੀ ਹੈ ਬ੍ਰਾਹਮਣ ਨੇ ਕਿ ਤੇਰੀ ਗੱਲ ਜਨੇਊ ਜ਼ਰੂਰ ਪਾਉਣਾ, ਅਤੇ ਉਹ ਵੀ ਦੁਨਿਆਵੀ ਦਿਖਾਵੇ ਵਾਲਾ। ਹੁਣ ਤਾਂ ਦੇਖੋ ਗੁਰੂ ਨਾਨਕ ਵੀ ਇਹੋ ਹੀ ਕਹਿ ਰਹੇ ਨੇ ਕਿ ਬ੍ਰਾਹਮਣ ਮੈਂ ਤੇਰਾ ਜਨੇਊ ਨਹੀਂ ਪਾਉਂਦਾ। ਨਹੀਂ ਪਾਇਆ? ਕਾਜ਼ੀ ਦੇ ਸਾਹਮਣੇ ਵੀ ਇਹੋ ਸਵਾਲ ਕੀਤਾ ਕਬੀਰ ਨੇ। ਬ੍ਰਾਹਮਣ ਨੂੰ ਕਹਿੰਦਾ, ਤੂੰ ਕਹਿੰਦਾ ਜਨੇਊ ਪਾਉਣ ਨਾਲ ਹਿੰਦੂ ਬਣਦਾ, ਮੈਂ ਨਹੀਂ। ਕਾਜ਼ੀ ਨੂੰ ਕਹਿੰਦੇ ਨੇ, ਤੂੰ ਕਹਿੰਦਾ ਸੁੰਨਤ ਕਰਨ ਨਾਲ ਤੁਰਕ ਬਣਦਾ, ਮੈਂ ਨਹੀਂ। ਇਹਦਾ ਮਤਲਬ ਤਾਂ ਇਹ ਹੈ ਨਾ, ਇੱਕ ਤੁਹਾਨੂੰ ਜਿਹੜਾ ਕਰਮ ਕਾਂਡੀ ਰੂਪ ਬੰਧਨ ਕੇਵਲ ਰੱਸੀਆਂ ਬਣ ਗਿਆ, ਜ਼ੰਜੀਰ ਬਣ ਗਿਆ, ਇਹਦੇ ਨਾਲ ਜ਼ਰੀਰ ਬੰਨਿਆ ਜਾ ਰਿਹਾ ਕਬੀਰ ਨੂੰ, ਜਿਹਦੇ ਨਾਲ ਅਸੀਂ ਵੀ ਬੰਨੇ ਜਾ ਰਹੇ ਹਾਂ। ਅਸੀਂ ਕਹਾਣੀ ਨਾਲ ਜੁੜ ਕੇ ਕੇਵਲ ਸਾਖੀ ਨਾਲ ਵੀ ਜੁੜਨਾ ਕਿ ਬੰਨ ਕੇ ਲਾਇਆ ਕਬੀਰ ਨੂੰ ਗੰਗਾ ਵਿੱਚ। ਸੰਸਾਰ ਅੰਦਰ ਜਿੰਨੇ ਵੀ ਧਾਰਮਿਕ ਇਸ ਕਿਸਮ ਦੇ ਧਰਮ ਦੇ ਠੇਕੇਦਾਰ ਪੈਦਾ ਹੋਏ ਨੇ, ਉਹਨਾਂ ਦੀ ਨਿਸ਼ਾਨੀ ਇਹ ਹੈ ਕਿ ਉਹਨਾਂ ਧਰਮ ਨੂੰ ਆਪਣੇ ਢੰਗ ਨਾਲ ਬਣਾਇਆ, ਰੂਪਮਨ ਕੀਤਾ, ਢੰਗ ਨਾਲ ਕੀਤਾ ਕਿ ਦੁਨੀਆਂ ਦੇ ਲੋਕ ਸਾਡੇ ਬੰਧਨ ਵਿੱਚ ਆ ਜਾਣ। ਜਿਹੜਾ ਇੱਥੋਂ ਬਾਹਰ ਨਿਕਲੇ ਉਹਦੇ 'ਚ ਸਾਰੇ ਸੰਸਾਰ ਨੂੰ ਬੰਨ ਦਿਓ, ਜਿਹੜਾ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇ ਉਹਨੂੰ ਗਦਾ ਰੱਖੋ ਅਤੇ ਸਜ਼ਾ ਦਿਓ। ਉਹ ਕੁਝ ਸਦੀਆਂ ਤੋਂ ਕੰਮ ਚੱਲ ਰਿਹਾ ਸੀ। ਬਾਬਾ ਕਬੀਰ ਮੁਸਲਮਾਨ ਨੂੰ ਵੀ ਉਹ ਮੁਖਾਤਮ ਕਰਨ, ਸੁੰਨਤ ਕੀ ਹੈ ਤੁਰਕ ਜੇ ਹੋਏਗਾ ਔਰਤ ਕਾ ਕੇ ਕਰਨ, ਅਨ ਸਰੀਰ ਹੀ ਨਾਰ ਨਾ ਛੋੜੇ ਤਾਂ ਤੇ ਹਿੰਦੂ ਹੀ ਰਹੀਏ, ਮੈਂ ਨਾ ਪਦੋਂਗਾ ਬਾਏ, ਸਖਤ ਸਨੇਹ ਕਰ ਸੁਨਤ ਕਰੀਏ, ਮੈਂ ਨਾ ਪਦੋਂਗਾ ਬਾਏ। ਸਪਸ਼ਟ ਹੁਣ ਜਿਹੜੀ ਗੱਲ ਕਰਮ ਕਾਂਡੀ ਸ਼ਰ੍ਹਾਂ ਦੇ ਤੌਰ ਤੇ ਕਾਜ਼ੀ ਨੇ ਕੀਤੀ ਉਹਨੂੰ ਵੀ ਠੁਕਰਾ ਦਿੱਤਾ ਬਾਬਾ ਕਬੀਰ ਨੇ, ਉਹ ਵੀ ਬਣਨਾ ਚਾਹੁੰਦਾ ਸੀ ਸ਼ਰ੍ਹਾਂ ਦੀ ਰੱਸੀ ਨਾਲ, ਸਦਾ ਦੀਆਂ ਜ਼ੰਜੀਰਾਂ ਨਾਲ। ਪਰ ਕਬੀਰ ਸਮਝਦਾ ਸੀ ਮੇਰੀ ਜ਼ਮੀਰ ਮਰ ਜਾਏਗੀ ਜੇ ਮੈਂ ਇਸ ਸ਼ਰ੍ਹਾਂ ਦੀ ਜ਼ੰਜੀਰ ਵਿੱਚ ਵੱਜ ਗਿਆ। ਅੱਜ ਤੱਕ ਇਹੋ ਸੰਸਾਰ ਅੰਦਰ ਚੱਲ ਰਿਹਾ, ਕਾਜ਼ੀ ਸ਼ਰ੍ਹਾਂ ਦੀ ਜ਼ੰਜੀਰ ਨਾਲ ਸੰਗਲਾਂ ਨਾਲ ਬਣਨਾ ਚਾਹੁੰਦਾ ਸੀ, ਤੇ ਹਿੰਦੂ ਬ੍ਰਾਹਮਣ ਆਪਣੇ ਕਰਮ ਕਾਂਡ ਦੀ ਜ਼ੰਜੀਰਾਂ ਵਿੱਚ ਬੰਨਣਾ ਚਾਹੁੰਦਾ ਸੀ ਬਾਬਾ ਕਬੀਰ ਨੂੰ। ਉਹਨੇ ਬੰਨ ਕੇ ਹਾਥੀ ਅੱਗੇ ਸੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਭਾਵ ਜ਼ਮੀਰ ਮਾਰਨ ਦੀ ਕੋਸ਼ਿਸ਼ ਕੀਤੀ ਕਿ ਇਹ ਡੋਲ ਜਾਏਗਾ, ਵੇਖ ਕੇ ਆਖੇਗਾ ਆਪਣੀ ਮੌਤ ਸਾਹਮਣੇ, ਵੇਖ ਕੇ ਆਖੇਗਾ ਹੇ ਕਾਜ਼ੀ ਸਾਹਿਬ ਜਿਵੇਂ ਆਖੋ ਮੈਂ ਉਵੇਂ ਕਰਨ ਲਈ ਤਿਆਰ ਹਾਂ। ਜ਼ਮੀਰ ਮਰਦੀ ਤੇ ਇਸੇ ਤਰ੍ਹਾਂ ਬ੍ਰਾਹਮਣ ਨੇ ਕੀਤਾ, ਉਹਨੇ ਆਖਿਆ ਮੇਰੀ ਗੰਗਾ ਨੂੰ ਨਹੀਂ ਮੰਨਦਾ, ਮੇਰੇ ਗੰਗਾ ਜਿਹੜੀ ਮੈਂ ਬਣਾਈ ਹੈ ਹਰਿਦੁਆਰ ਦੇ ਕੁਝ ਹਿੱਸੇ 'ਤੇ
ਉੱਥੇ ਜਾ ਕੇ ਇਸ਼ਨਾਨ ਕਰ, ਉੱਥੇ ਨਹੀਂ ਜਾਂਦਾ। ਇਹ ਕਹਿੰਦਾ ਨਹੀਂ ਮੇਰੇ ਉੱਥੇ, ਕਹਿੰਦਾ ਮਨ ਜਿਹੜਾ ਉਹ ਹੀ ਮੱਕਾ ਹੈ, ਕਿਬਲਾ ਅੰਦਰ ਹੀ ਹੈ। ਕਾਜ਼ੀ ਨੂੰ ਵੀ ਕਹਿੰਦਾ ਇੱਥੇ, ਕਹਿੰਦਾ ਮਨ ਨਿਰਮਲ ਪਿਆ ਜੈਸੇ ਗੰਗਾ ਨਿਲ। ਕਿੱਡੀ ਅਜੀਬ ਗੱਲ ਹੈ, ਉਹੀ ਗੱਲ ਕਾਜ਼ੀ ਨੂੰ ਆਖ ਰਿਹਾ ਬਾਬਾ ਕਬੀਰ, ਉਹੀ ਗੱਲ ਬ੍ਰਾਹਮਣ ਨੂੰ ਆਖ ਰਿਹਾ। ਹੁਣ ਬ੍ਰਾਹਮਣ ਨੇ ਵੀ ਆਖਿਆ ਭਲਾ ਮੈਂ ਆਪਣੀ ਬਣਾਈ ਹੋਈ ਗੰਗਾ ਦੇ ਵਿੱਚ ਇਹਨੂੰ ਖਤਮ ਕਰ ਸਕਣਾ, ਇਹਦੀ ਜ਼ਮੀਰ ਮਿਟ ਜਾਏ। ਅਤੇ ਇਹ ਹੱਥ ਜੋੜ ਕੇ ਆਖੇ ਜਿਵੇਂ ਬ੍ਰਾਹਮਣ ਤੋਂ ਆਖੇ, ਮੈਂ ਉਵੇਂ ਹੀ ਕਰਨ ਦੀ ਤਿਆਰ। ਇਸ ਦਾ ਨਾ ਡੋਲਣਾ, ਮਨ ਦਾ ਕਮਜ਼ੋਰ ਪੈਣਾ। ਹੁਣ ਅਸੀਂ ਕਦੀ ਇਸ ਸ਼ਬਦ ਨੂੰ ਸਾਹਮਣੇ ਰੱਖ ਕੇ ਬਚੀਏ। ਕਹਿੰਦੇ ਨੇ ਗੰਗ ਗੁਸਾਇਨ ਕੈਰੀ ਗੰਭੀਰ, ਉਹਦੀ ਗੰਗਾ ਬ੍ਰਾਹਮਣ ਨੂੰ ਤੇ ਮੇਰੀ ਗੰਗਾ ਦੀ ਕਹਾਣੀ ਸੁਣ ਲਓ ਦੁਨੀਆ ਦੇ ਲੋਕੋ। ਬ੍ਰਾਹਮਣ ਨੇ ਆਪਣੀ ਬਣਾਈ ਹੋਈ ਗੰਗਾ ਵਿੱਚ ਡੋਬ ਕੇ ਮਾਰਨ ਲਈ ਮੈਨੂੰ ਜ਼ੰਜੀਰਾਂ ਨਾਲ ਬੰਨ ਕੇ ਲੈ ਆਉਂਦਾ। ਮੈਂ ਸਮਝਿਆ ਵੀ ਇਹ ਤਨ ਨੂੰ ਹੀ ਜ਼ੰਜੀਰਾਂ ਨਾਲ ਬੰਨ ਸਕਦਾ, ਮੇਰੇ ਮਨ ਨੂੰ ਜ਼ੰਜੀਰਾਂ ਨਾਲ ਨਹੀਂ ਬੰਨ ਸਕਦਾ। ਤਨ ਨੂੰ ਜ਼ੰਜੀਰਾਂ ਨਾਲ ਬੰਨ ਲਿਆ ਸੀ, ਪਰ ਮਨ ਜਿਹੜਾ ਉਹ ਜ਼ਮੀਰ ਹੈ, ਉਹਦੇ ਵਿੱਚ ਜ਼ਮੀਰ ਜਿਉਂਦੀ ਹੈ, ਉਹ ਇਹਦੇ ਕੋਲੋਂ ਨਹੀਂ ਬਚਿਆ। ਇਸ ਲਈ ਮੈਂ ਇਹਨੂੰ ਖਤਮ ਕਰਕੇ ਆਖਣਾ ਚਾਹੁੰਦਾ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ। ਮਨ ਤਾਂ ਤੇਰੇ ਸਾਹਮਣੇ ਝੁਕਦਾ ਨਹੀਂ, ਮਨ ਤਾਂ ਤੇਰੀ ਹੀਨ ਮੰਨਦਾ ਨਹੀਂ, ਮਨ ਤਾਂ ਤੇਰਾ ਕਰਮ ਕਾਂਡ ਪ੍ਰਵਾਨ ਨਹੀਂ ਕਰਦਾ, ਤੇ ਮੇਰੇ ਸਰੀਰ ਨੂੰ ਬੰਨ ਕੇ ਤੂੰ ਕੀ ਡਰਾ ਲਏਗਾ। ਕਿਉਂਕਿ ਜਿਹੋ ਜਿਹਾ ਮਨ ਅਡੋਲ ਰਹਿਣਾ, ਤਨ ਨੇ ਉਹੋ ਜਿਹੇ ਅਡੋਲ ਰਹਿਣਾ। ਮੇਰੇ ਕੋਲ ਐਗਜ਼ਾਮਪਲ ਦੇਣੇ ਗੱਲ ਕਹੀ ਸੀ ਕਿ 4-6 ਇੰਚ ਚੌੜਾ ਗਾਡਰ 2-10 ਫੁੱਟ ਦੀਵਾਰਾਂ 'ਤੇ ਰੱਖ ਦਿਓ, ਅਤੇ ਉਹਨੂੰ ਇੱਕ ਪਾਸੋਂ ਆਖੋ ਕਿਸੇ ਸੱਜਣ ਨੂੰ ਵੀ ਤੁਰ ਕੇ ਲੰਘ ਜਾ, ਦੂਜੀ ਦੀਵਾਰ ਤੱਕ ਚਲਾ ਜਾ, ਨਹੀਂ ਜਾ ਸਕੇਗਾ। ਪੈਰ ਰੱਖਦੇ ਹੀ ਡੋਲ ਜਾਏਗਾ, ਆਖੇਗਾ ਕਿਤੇ ਡਿੱਗ ਪਿਆ, ਕਿਉਂਕਿ 10 ਫੁੱਟ ਉੱਚੀ ਹੈ ਨਾ। ਜੇ ਡਿੱਗ ਪਿਆ, ਬਸ ਉਹ ਜਿਹੜਾ ਜੇ ਦਾ ਲਫ਼ਜ਼ ਦੁਬਦਾ ਵਿੱਚ ਪਿਆ ਹੋਇਆ ਨਾ, ਉਹਨੇ ਕਦਮ ਰੱਖਦੇ ਹੀ ਡੋਲਾ ਦੇਣਾ, ਨਹੀਂ ਜਾ ਸਕਦਾ। ਅਤੇ ਉਸੇ ਗਾਰਡਨ ਨੂੰ ਜੇ ਧਰਤੀ 'ਤੇ ਰੱਖ ਦਿਓ, ਉਹਨੇ ਹੀ ਚੌੜਾ, ਅਤੇ ਕਿਸੇ ਨੂੰ ਆਖੋ ਹੁਣ ਇਹਦੇ ਉੱਤੋਂ ਤੁਰ ਕੇ ਲੰਘ ਜਾਓ, ਬੜੀ ਆਸਾਨੀ ਨਾਲ ਲੰਘ ਜਾਓ, ਪਤਾ ਕਿੱਥੇ ਡਿੱਗਣਾ, ਪਹਿਲਾਂ ਹੀ ਧਰਤੀ 'ਤੇ ਪਿਆ, ਡਿੱਗਣ ਦਾ ਚਾਂਸ ਹੀ ਹੋਈ। ਇਸ ਲਈ ਜਦੋਂ ਮਨ ਨੂੰ ਕੋਈ ਤਸੱਲੀ ਹੋਵੇ ਉਦੋਂ ਤਨ ਨਹੀਂ ਡੋਲਦਾ। ਇਹੋ ਗੱਲ ਬਾਬਾ ਕਬੀਰ ਨੇ ਆਖੀ, ਕਹਿਣ ਲੱਗੇ ਉਹ ਬ੍ਰਾਹਮਣ ਤੂੰ ਆਪਣੇ ਕਰਮ ਕਾਂਡੀ ਅਸਥਾਨ ਦੇ ਟਿਕਾਣੇ ਨੂੰ ਗੰਗਾ ਆਖਣਾ, ਮੈਂ ਮਨ ਦੀ ਪਵਿੱਤਰਤਾ ਨੂੰ ਗੰਗਾ ਆਖਣਾ, ਤੇਰਾ ਮੇਰਾ ਫਰਕ ਹੀ ਨਹੀਂ। ਤੂੰ ਆਪਣੀ ਗੰਗਾ ਦਾ ਕਰਮ ਕਾਂਡ ਮਨਾਉਣ ਲਈ ਮੈਨੂੰ ਉਸਦਾ ਵਿਰੋਧੀ ਆਖ ਕੇ ਮੇਰੇ ਸਰੀਰ ਨੂੰ ਜ਼ੰਜੀਰਾਂ ਨਾਲ ਬੰਨ੍ਹ ਸਕਣਾ, ਮੇਰੇ ਮਨ ਵਿੱਚ ਜਿਹੜੀ ਮੇਰੀ ਜ਼ਮੀਰ ਹੈ ਨਾ ਉਹ ਤੇਰੇ ਆਖੇ ਨਹੀਂ ਲੱਗਦੀ। ਕਿਉਂ? ਕਿਉਂਕਿ ਮੇਰੇ ਅੰਦਰ ਦੀ ਜਿਹੜੀ ਜ਼ਮੀਰ ਹੈ ਨਾ ਉਹ ਮੇਰੇ ਮਨ ਦੀ ਪਵਿੱਤਰਤਾ ਦੇ ਉਸ ਗੰਗਾ ਨਾਲ ਜੁੜੀ ਹੋਈ ਹੈ, ਅਤੇ ਮੈਨੂੰ ਵਿਸ਼ਵਾਸ ਹੈ ਅੰਦਰ ਦੀ ਪਵਿੱਤਰਤਾ ਅਤੇ ਅਡੋਲਤਾ ਜਿਹੜੀ ਹੈ ਉਹ ਤੇਰੀਆਂ ਇਹ ਕਰਮ ਕਾਂਡ ਦੀਆਂ ਜ਼ੰਜੀਰਾਂ ਤੋੜ ਦੇਵੇਗੀ। ਮੈਂ ਆਪਣੇ ਗਿਆਨ ਰੂਪੀ ਸਥਿਰ ਆਸਣ ਤੇ ਬੈਠਾ ਡੋਲਦਾ ਨਹੀਂ, ਕਹਿਣ ਲੱਗੀ ਮਨ ਨਾ ਡਿੱਗੇ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾ। ਗੰਗ ਗੁਸਾ
ਸੰਗਲਾਂ ਵਿੱਚ ਨਹੀਂ ਬਚਦਾ ਸਾਡੀ ਤਾਂ ਰੋਜ਼ਾਨਾ ਜ਼ਿੰਦਗੀ ਵਿੱਚ ਇਹੋ ਕੁਝ ਸਾਡੇ ਸਿੰਘਾਸਨਾਂ ਤੇ ਬੈਠੇ ਹੋਏ ਲੋਕ ਇਹੀ ਤੇ ਕੁਝ ਕਰ ਰਹੇ ਨੇ ਫਲਾਣੀ ਮਰਿਆਦਾ ਨਹੀਂ ਹੋਈ ਤੇ ਕੁਝ ਨਹੀਂ ਸਿੱਖ ਨਹੀਂ ਰਿਹਾ ਜਿਹੜਾ ਅਖੰਡ ਪਾਠ ਕਰਨ ਲੱਗਿਆ ਧੂਪ ਦੀਵਾ ਨਾਰੀਅਲ ਕੁੰਭ ਨਾ ਰੱਖੇ ਉਹ ਸਿੱਖ ਨਹੀਂ ਰਿਹਾ ਇੱਕ ਪਾਸੇ ਇਹ ਆਖਿਆ ਜਾ ਰਿਹਾ ਜਿਹੜਾ ਉਹਨਾਂ ਦੀ ਮਰਜ਼ੀ ਦੀ ਰਹਿ ਰਾਸ ਨਾ ਪੜੇ ਉਹ ਸਿੱਖ ਨਹੀਂ ਰਿਹਾ ਮਨੁੱਖ ਦੇ ਜੀਵਨ ਨੂੰ ਸਿੱਖੀ ਦੇ ਜੀਵਨ ਨੂੰ ਜ਼ੰਜੀਰਾਂ ਨਾਲ ਬੰਨ ਕੇ ਸਿੱਖੀ ਦੇ ਅੰਦਰ ਖਤਮ ਕੀਤਾ ਜਾ ਰਿਹਾ ਜਿਵੇਂ ਗੰਗਾ ਦੇ ਨਾਮ ਥੱਲੇ ਜ਼ੰਜੀਰਾਂ ਨਾਲ ਕੰਮ ਕਰਮਕਾਂਡ ਦੀਆਂ ਜ਼ੰਜੀਰਾਂ ਨਾਲ ਬੰਨ ਕੇ ਕਬੀਰ ਨੂੰ ਖਤਮ ਕਰਨ ਦਾ ਇਰਾਦਾ ਬ੍ਰਾਹਮਣ ਨੇ ਬਣਾਇਆ ਪਰ ਬੜਾ ਖੂਬਸੂਰਤ ਜਵਾਬ ਦਿੱਤਾ ਬਾਬਾ ਕਬੀਰ ਨੇ ਕਹਿਣ ਲੱਗੇ ਮੇਰੇ ਅੰਦਰ ਵੀ ਕੋਈ ਗੰਗਾ ਵਗਦੀ ਹੈ ਉਹ ਹੈ ਸੱਚ ਦੀ ਗੰਗਾ ਪਵਿੱਤਰਤਾ ਤੇ ਨਿਰਮਲਤਾ ਦੀ ਗੰਗਾ ਜਦੋਂ ਉਹਦੀ ਲਹਿਰ ਉੱਠੀ ਤੇਰੀਆਂ ਕਰਮਕਾਂਡ ਦੀਆਂ ਜ਼ੰਜੀਰਾਂ ਟੁੱਟ ਗਈਆਂ ਕਹਿਣ ਲੱਗੇ ਜਿੰਦਾ ਚਿੱਤ ਮਨ ਅਡੋਲ ਰਹੇ ਸਤਿਗੁਰੂ ਨੇ ਬਾਣੀ ਵਿੱਚ ਆਖਿਆ ਨਾ ਕਹਿਣ ਲੱਗੇ ਮਾਈ ਮੈਂ ਧਨ ਪਾਇਓ ਹਰ ਨਾਮ ਮਨ ਮੇਰੋ ਧਾਮਨ ਤੇ ਛੂਟਿਓ ਘਰ ਬੈਠੋ ਵਿਸਰਾਮ ਅਡੋਲਤਾ ਕਹਿਣ ਲੱਗੇ ਜਦੋਂ ਮਨ ਅਡੋਲ ਹੁੰਦਾ ਨਾ ਉਹ ਪ੍ਰਭੂ ਦੇ ਮਿਲਾਪ ਤੇ ਪ੍ਰਭੂ ਦੇ ਜ਼ੋਰ ਪ੍ਰਭੂ ਦੀ ਸ਼ਕਤੀ ਤੇ ਸਹਾਰੇ ਹੀ ਹੁੰਦਾ ਹੈ ਕਹਿਣ ਲੱਗੇ
ਹੈ ਜਿਹੜਾ ਬ੍ਰਾਹਮਣ ਨੇ ਸਿਮਰਤੀਆਂ ਵਿੱਚ ਲਿਖਿਆ ਤੇ ਕਾਜ਼ੀ ਨੇ ਸ਼ਰ੍ਹਾਂ ਦੀਆਂ ਕਿਤਾਬਾਂ ਵਿੱਚ ਲਿਖਿਆ ਹੈ। ਤੇ ਬਾਬਾ ਕਬੀਰ ਕਹਿੰਦੇ ਨੇ ਮੈਨੂੰ ਦਿਸਦਾ ਹੈ ਇਹ ਕਿਸੇ ਦੀ ਵੀ ਜ਼ਮੀਰ ਮਾਰਨ ਲਈ ਬੜੇ ਵੱਡੇ ਸੰਗਲ ਬਣਾਏ ਗਏ ਨੇ। ਬਾਬਾ ਕਬੀਰ ਜੀ ਦੀ ਬਾਣੀ ਦਾ ਇੱਕ ਸ਼ਬਦ ਆਇਆ ਸੀ ਪਿਛਲੇ ਦਿਨ ਵਿੱਚ ਕਿ ਬੇਦ ਕੀ ਪੁੱਤਰੀ ਸਿਮਰਤ ਭਾਈ ਅਗਲੇ ਲਵਸਣ ਸੰਕਲ ਜੇਵਰੀ ਲੈ ਹੈ ਆਈ। ਬੜੇ ਵੱਡੇ ਵੱਡੇ ਸੰਗਲ ਜੇਵਰੀਆਂ ਗੱਲ ਦੀਆਂ ਫਾਹੀਆਂ ਲੈ ਕੇ ਸਿਮਰਤੀ ਆਈ ਜਿਹਨੇ ਕਰਮ ਕਾਂਡਾਂ ਦੇ ਸੰਗਲ ਅਤੇ ਫਾਹੀਆਂ ਵਿੱਚ ਸਾਰੀ ਕੌਮ ਨੂੰ ਸਾਰੀ ਮਨੁੱਖਤਾ ਨੂੰ ਬੰਨ ਲਿਆ ਅਤੇ ਉਹਦੀ ਜ਼ਮੀਰ ਖਤਮ ਕਰ ਦਿੱਤੀ, ਸੋਚ ਗਿਆਨ ਖਤਮ ਕਰ ਦਿੱਤਾ। ਪਰ ਬਾਬਾ ਕਬੀਰ ਕਹਿੰਦੇ ਨੇ ਤੇਰੀ ਬਣਾਈ ਹੋਈ ਉਹ ਸੰਕਲ ਅਤੇ ਜੇਵਰੀ ਜਿਹੜੀ ਸੀ ਮੇਰੇ ਅੰਦਰ ਦੇ ਮਨ ਦੀ ਨਿਰਮਲਤਾ ਦੀ ਜਿਹੜੀ ਲਹਿਰ ਸੀ ਨਾ ਗੰਗਾ ਦੀ ਉਹਨੇ ਤੋੜ ਦਿੱਤੀ। ਨਾ ਮੈਂ ਹੁਣ ਕਿਸੇ ਸਿਮਰਤੀ ਦੇ ਕਰਮਕਾਂਡ ਵਿੱਚ ਪੈਣਾ, ਨਾ ਮੈਂ ਕਿਸੇ ਸ਼ਰ੍ਹਾਂ ਦੇ ਬੰਧਨ ਵਿੱਚ ਪੈਣਾ, ਨਾ ਹਮੇ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪਰਾਨ। ਸੋ ਕਹਿੰਦੇ ਸਪਸ਼ਟ ਵਿਚਾਰਧਾਰਾ ਹੈ, ਸਿਰਫ ਸਾਨੂੰ ਸਾਖੀਆਂ ਨਾਲੋਂ ਬਾਹਰ ਨਿਕਲ ਕੇ ਵਿਚਾਰਨ ਦੀ ਲੋੜ ਹੈ। ਸੋ ਗੁਰੂ ਬਖਸ਼ਿਸ਼ ਕਰੇ ਅੱਜ ਵੀ ਸਾਨੂੰ ਬਦਲਵੇਂ ਰੂਪ ਵਿੱਚ ਇਹੋ ਜਿਹੀਆਂ ਸ਼ਰ੍ਹਾਂ ਅਤੇ ਇਹੋ ਜਿਹੀਆਂ ਮਰਿਆਦਾ ਵਿੱਚ ਜਕੜਿਆ ਗਿਆ ਹੈ ਕਿ ਸਿੱਖ ਕਈ ਵਾਰ ਤਾਂ ਸਿੱਖੀ ਦੇ ਪੱਖੋਂ ਇੰਨਾ ਨਿਰਾਸ਼ ਹੋ ਜਾਂਦਾ ਵੀ ਮੈਂ ਤਾਂ ਸਿੱਖ ਹਾਂ ਹੀ ਨਹੀਂ, ਜੇ ਆਹ ਸਾਰੀ ਸ਼ਰ੍ਹਾਂ ਮੇਰੇ 'ਤੇ ਲਾਗੂ ਹੁੰਦੀ ਹੈ। ਮੇਰੇ ਕੋਲ ਕੀਤੀ ਸੀ ਕੇਵਲ ਅਤੇ ਕੇਵਲ ਜਿਹਨੂੰ ਤੁਸੀਂ ਰਹਿਤ ਨਾਵੇਂ ਕਹਿੰਦੇ ਹੋ ਉਹਨਾਂ ਨੂੰ ਪੜ੍ਹ ਲਓ, ਪ੍ਰਿੰਸ ਵਾਲੂ ਨਹੀਂ ਕਹਿੰਦਾ ਪੜ੍ਹ ਲਓ, ਤੁਹਾਡੇ ਸਾਹਮਣੇ ਰਹਿਤ ਨਾਵੇਂ ਇੰਟਰਨੈਟ 'ਤੇ ਮਿਲ ਜਾਂਦੇ ਨੇ ਅਤੇ ਪੜ੍ਹ ਕੇ ਤੁਹਾਨੂੰ ਵਿਸ਼ਵਾਸ ਹੋ ਜਾਏਗਾ ਵੀ ਜੇ ਇਹੋ ਹੀ ਸਿੱਖੀ ਦੇ ਬੰਧਨ ਨੇ ਫਿਰ ਅਸੀਂ ਸਿੱਖ ਤਾਂ ਹੋਏ ਹੀ ਨਾ, ਸਾਰੇ ਤਨਖਾਹ ਗਈਆਂ, ਕੋਈ ਵੀ ਸਿੱਖ ਨਹੀਂ। ਸੋ ਇਹ ਸਾਰੇ ਬੰਧਨ ਨੇ ਖਤਮ ਕਰਨ ਲਈ, ਤਾਂ ਕਿ ਲੋਕ ਡਰਦੇ ਸਿੱਖੀ ਛੱਡੋ, ਜੇ ਅਸੀਂ ਤਨਖਾਹੀਏ ਹੀ ਰਹਿਣਾ, ਅੰਮ੍ਰਿਤ ਛੱਕ ਕੇ ਵੀ ਤਨਖਾਹੀਏ ਹੀ ਰਹਿਣਾ, ਸਾਧ ਸੰਗਤ ਵਿੱਚ ਜਾ ਕੇ ਵੀ ਤਨਖਾਹੀਏ ਹੀ ਰਹਿਣਾ, ਕਿਸੇ ਦਾ ਫਿਰ ਅਸੀਂ ਲੋੜ ਕੀ ਹੈ ਸਾਨੂੰ ਸਿੱਖੀ ਤਾਂ। ਲੋਕ ਸਿੱਖੀ ਤੋਂ ਡਰਨ, ਜ਼ਮੀਰ ਖਤਮ ਹੋਵੇ। ਗੁਰੂ ਕਹਿੰਦੇ ਨਹੀਂ, ਮੈਂ ਤਾਂ ਇਹ ਸੰਕਲ ਜਿਹੜੀ ਬਣ ਗਈ ਹੈ ਨਾ, ਮੈਂ ਸਵੇਦ ਕੀ ਪੁੱਤਰੀ ਸਿਮਰਤ ਭਾਈ ਸੰਕਲ ਜੇਵਰੀ ਲੈ ਹੈ ਆਪਣ ਨਗਰ ਆਪ ਹੀ ਬੰਨਿਆ, ਆਪਣੇ ਨਗਰ ਨੂੰ ਆਪੇ ਹੀ ਬੰਨੀ ਜਾਂਦੀ ਆ ਉਹਨਾਂ ਸੰਗਲਾਂ ਵਿੱਚ, ਆਪਣੀ ਕੌਮ ਨੂੰ ਆਪਣੀ ਸਿੱਖੀ ਨੂੰ ਅਸੀਂ ਆਪ ਹੀ ਉਹਨਾਂ ਸੰਗਲਾਂ ਵਿੱਚ ਬੰਨ ਬੰਨ ਕੇ ਖਤਮ ਕਰ ਰਹੇ ਹਾਂ ਜਿਹੜੇ ਲੋਕ ਇਹਨਾਂ ਗੱਲਾਂ ਤੋਂ ਪਰੇਸ਼ਾਨ ਹਨ। ਗੁਰੂ ਬਖਸ਼ਿਸ਼ ਕਰੇ ਬਾਬਾ ਕਬੀਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੈਠੇ ਸਤਿਗੁਰੂ ਜੀ ਨੇ ਵੀ ਇਹੋ ਗੱਲਾਂ ਇਸੇ ਲਈ ਸਪਸ਼ਟ ਕੀਤੀਆਂ ਬਾਣੀ ਅੰਦਰ, ਭਾਵੇਂ ਬ੍ਰਾਹਮਣ ਨੂੰ ਮੁਖਾਤਬ ਕਰਕੇ ਜਨੇਊ ਪਹਿਨਣ ਤੋਂ ਨਾ ਕੀਤੀ, ਮਸਲਾ ਇਹ ਸੀ, ਉਹ ਵੀ ਤਾਂ ਆਉਂਦੀਆਂ ਸਿਮਰਤੀਆਂ ਦਾ ਇੱਕ ਰਸਤਾ ਸੀ, ਕਰਮਕਾਂਡ ਸੀ। ਸੋ ਗੁਰੂ ਬਖਸ਼ਿਸ਼ ਕਰੇ ਸਾਨੂੰ ਗੁਰੂ ਦੀ ਸਿੱਖੀ, ਗਿਆਨ ਦੀ ਸਿੱਖੀ, ਜਿਹਦੇ ਵਿੱਚੋਂ ਹਰ ਗੱਲ ਸਾਨੂੰ ਪਤਾ ਹੋਵੇ ਕਿ ਧਰਮ ਗਿਆਨ 'ਤੇ ਖੜਾ ਹੈ, ਇਹਦਾ ਕੀ ਮਕਸਦ ਹੈ, ਜੋ ਕੁਝ ਅਸੀਂ ਕਰ ਰਹੇ ਹਾਂ ਇਹਦਾ ਮਕਸਦ ਕੀ ਹੈ, ਇਹਦਾ ਮਤਲਬ ਕੀ ਹੈ। ਜਿੰਨੀ ਦੇਰ ਅਸੀਂ ਇਹਨੂੰ ਗਿਆਨ ਦੇ ਅਧੀਨ ਨਹੀਂ ਕਰਾਂਗੇ ਉਨੀ ਦੇਰ ਕਰਮਕਾਂਡ ਬਣਿਆ ਰਹੇਗਾ, ਸਾਡੀ ਜ਼ਮੀਰ ਮਰਦੀ ਰਹੇਗੀ, ਅਸੀਂ ਉਹਨੂੰ ਬੰਧਨ ਬਣਾ ਕੇ ਆਪਣੀ ਗੱਲ ਇੱਕ ਜੇਵਰੀ ਵਾਂਗੂ ਪਾਈ ਰੱਖਾਂਗੇ। ਇਹਨਾਂ ਸ਼ਬਦਾਂ ਨਾਲ ਕਮਾਉਂਦਾ ਜਾ ਚੁੱਕਾ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ ਆਨੰਦ।